ਪਿੰਡ ਭਾਈ ਰੂਪਾ ਵਿਖੇ ਗੁਮਟੀ ਰੋਡ ਤੇ ਸਥਿਤ ਪੈਂਦੀ ਬਾਜੀਗਰ ਬਸਤੀ ਵਿਖੇ ਉਸ ਸਮੇਂ ਮਾਹੌਲ ਗਮਗੀਨ ਹੋ ਗਿਆ ਜਦੋਂ ਬਾਜੀਗਰ ਬਸਤੀ ਵਿੱਚੋਂ ਬੀਤੇ ਦਿਨ ਰਾਜਪੂਤ ਪਰਿਵਾਰ ਹਰਿਆਣਾ ਵਿੱਚ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਦੌਰਾਨ 3 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਪਰਿਵਾਰ ਦੇ 11 ਜੀਅ ਪਿਕਅਪ ਗੱਡੀ ਤੇ ਕਿਸੇ ਸਮਾਗਮ ਵਿੱਚ ਹਿੱਸਾ ਲੈਣ ਜਾ ਰਹੇ ਸਨ ਕਿ ਇਸੇ ਦੌਰਾਨ ਗੱਡੀ ਦੇ ਸਟੀਅਰਿੰਗ ਦਾ ਐਂਡ ਖੁੱਲ ਗਿਆ ਜਿਸ ਨਾਲ ਸੰਤੁਲਨ ਵਿਗੜਨ ਤੇ ਗੱਡੀ ਸੜਕ ਕੰਢੇ ਖੜੇ ਰੁੱਖ ਨਾਲ ਟਕਰਾ ਕੇ ਚੂਰ ਚੂਰ ਹੋ ਗਈ। ਹਾਦਸੇ ਵਿੱਚ 3 ਲੋਕਾਂ ਦੀ ਮੌਤ ਹੋ ਗਈ।